वाहेगुरु जी का खालसा, वाहेगुरु जी की फतेह। पहरेदार चैनल देख रहे दर्शकों का मैं रीना रत्तू स्वागत करती हाँ। हाजिर हाँ थोड़े लिए अज का मुद्दा प्रोग्राम लैके। साड़ा अज का मुद्दा है शहीद भाई जसपंत सिंह खालड़ा के शहीदी दिहाड़े मौके बादल नूं पांचों सेकन की गल की गई है। साड़ा अज का मुद्दा इसे मंग से आधारित है। साढ़े नाल स्टूडियो मौजूद ने पहरेदार के मुख संपादक सरदार जसपाल सिंह हेरा जी। वीर जी वाहेगुरू जी का खालसा, वाहेगुरू जी की फतेह। भाई जसपंत सिंह खालड़ा के शहीदी दिवस मौके KPS गैल पैरामाउंट कॉप जिहड़ी बुक रिलीज़ की है वो 210 ते 11 नंबर पन्ने ते ये गल साफ हो चुकी है कि पंजाब दे विच जिहड़ा पुलिस मुकाबले होए उस दे पिछे सीधा सीधा बादल का हाथ है। अज भाई जसवंत सिंह खालड़ा के शहीदी दिवस मौके कौम ने यह मंग की है कि बादल नूं पांचों सेक दिता जाए। तुसीं इस मंग ते की टिप्पणी करते हो? बीबा जिस तरह ਤੁਸੀਂ ਦੱਸਿਆ ਵੀ ਆ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਭਾਈ ਜਸਵੰਤ ਸਿੰਘ ਖਾਲੜਾ ਜਿਨ੍ਹਾਂ ਨੇ 25,000 ਅਣਪਛਾਤੀਆਂ ਕਹਿ ਕੇ ਸਾੜੀਆਂ ਗਈਆਂ ਨੌਜਵਾਨ ਦੀਆਂ ਸਿੱਖ ਨੌਜਵਾਨਾਂ ਦੀਆਂ ਲਾਸ਼ਾਂ ਉਹਨਾਂ ਦਾ ਉਹਨਾਂ ਨੇ ਲੇਖਾ ਜੋਖਾ ਇਕੱਠਾ ਕੀਤਾ ਸੀ ਅਤੇ ਜਦੋਂ ਉਹ ਇਹ ਲੇਖਾ ਜੋਖਾ ਇਕੱਠਾ ਕਰ ਰਹੇ ਸੀ ਅਤੇ ਸਰਕਾਰ ਨੇ ਜਿਹਦੇ ਪਾਪ ਕੰਬੇ ਕਿ ਸਰਕਾਰ ਦਾ ਪਾਪ ਆ ਜਿਹੜਾ ਉਹ ਲੋਕਾਂ ਸਾਹਮਣੇ ਨੰਗਾ ਹੋਣ ਜਾ ਰਿਹਾ ਅਤੇ ਸਰਕਾਰ ਨੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਚੁੱਕ ਕੇ ਕਿਧਰੇ ਖਪਾ ਦਿੱਤਾ, ਸ਼ਹੀਦ ਕਰ ਦਿੱਤਾ। ਅਤੇ ਅੱਜ ਜਦੋਂ ਉਹਨਾਂ ਦਾ ਸ਼ਹੀਦੀ ਦਿਹਾੜਾ ਸੰਗਤਾਂ ਨੇ ਮਨਾਇਆ, ਪੰਥ ਨੇ ਮਨਾਇਆ, ਅਤੇ ਉਸ ਤੋਂ ਪਹਿਲਾਂ ਜਿਹੜੀ ਇੱਕ ਗੱਲ ਤਾਂ ਤੁਸੀਂ ਜ਼ਿਕਰ ਵੀ ਕੀਤਾ ਅਤੇ ਅਸੀਂ ਕੱਲ੍ਹ ਪਰਸੋਂ ਦੇ ਮੁੱਦੇ 'ਚ ਵੀ ਉਹ ਚਰਚਾ ਕੀਤੀ ਸੀ ਕਿ KPS ਗਿੱਲ ਬਾਰੇ ਜਿਹੜੀ ਕਿਤਾਬ ਲਿਖੀ ਗਈ ਆ ਉਹਦੇ ਪੰਨਾ ਨੰਬਰ 210 ਅਤੇ 11 'ਤੇ ਉਸ ਲੇਖਕ ਨੇ ਜ਼ਿਕਰ ਕੀਤਾ ਕਿ KPS ਗਿੱਲ ਅਤੇ ਪ੍ਰਕਾਸ਼ ਸਿੰਘ ਬਾਦਲ ਰਾਤ ਦੇ ਹਨੇਰਿਆਂ 'ਚ ਇਕੱਠੇ ਹੁੰਦੇ ਸੀ, ਇਕੱਠੇ ਬੈਠ ਕੇ ਖਾਣਾ ਖਾਂਦੇ ਸੀ ਅਤੇ ਇਕੱਠੇ ਬੈਠ ਕੇ ਵਿਉਂਤਬੰਦੀ ਕੀਤੀ ਜਾਂਦੀ ਸੀ ਕਿ ਖਾੜਕੂਆਂ ਦਾ ਪੰਜਾਬ 'ਚੋਂ ਸਫਾਇਆ ਕਿਵੇਂ ਕਰਨਾ। ਸੋ ਅੱਜ ਦਾ ਜਿਹੜਾ ਇਕੱਠ ਹੋਇਆ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੇ ਸ਼ਹੀਦੀ ਦਿਹਾੜੇ 'ਤੇ ਉਸ ਇਕੱਠ ਨੇ, ਉਸ ਪੰਥਕ ਇਕੱਠ ਨੇ, ਉਹਨਾਂ ਪੰਥ ਦਰਦੀਆਂ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਉਹਨਾਂ ਨੌਜਵਾਨਾਂ ਪ੍ਰਤੀ ਜਿਨ੍ਹਾਂ ਦਾ ਖੂਨ ਇਸ ਪੰਜਾਬ ਦੀ ਧਰਤੀ 'ਤੇ ਇੱਥੋਂ ਦੀ ਜ਼ਾਲਮ ਸਰਕਾਰ ਨੇ, ਜ਼ਾਲਮ ਪੁਲਿਸ ਨੇ ਡੋਲਿਆ, ਉਹਨਾਂ ਦੇ ਮਨ 'ਚ ਉਸ ਪ੍ਰਤੀ ਦਰਦ ਆ, ਰੋਸ ਆ, ਰੋਹ ਆ, ਉਹਨਾਂ ਸਾਰੇ ਪੰਥ ਦਰਦੀਆਂ ਨੇ ਇਹ ਗੱਲ ਪ੍ਰਵਾਨ ਕੀਤੀ ਹੈ ਇੱਕ ਆਵਾਜ਼ ਦੇ ਨਾਲ, ਇੱਕ ਮਤ ਦੇ ਨਾਲ, ਇੱਕ ਸੁਰ ਦੇ ਨਾਲ ਕਿ ਜਿਹੜਾ 25,000 ਨੌਜਵਾਨਾਂ ਦੀਆਂ ਲਾਸ਼ਾਂ ਦਾ ਲੇਖਾ ਜੋਖਾ ਭਾਈ ਜਸਵੰਤ ਸਿੰਘ ਖਾਲੜਾ ਕਰ ਰਹੇ ਸੀ ਉਹਨਾਂ ਨੌਜਵਾਨਾਂ ਦੇ ਝੂਠੇ ਮੁਕਾਬਲਿਆਂ ਪਿੱਛੇ ਜਿੰਨਾ ਬੇਅੰਤ ਸਿੰਘ ਦਾ, ਜਿੰਨਾ KPS ਗਿੱਲ ਦਾ ਹੱਥ ਆ, ਉਹਨਾਂ ਹੀ ਪ੍ਰਕਾਸ਼ ਸਿੰਘ ਬਾਦਲ ਦਾ ਹੱਥ ਵੀ ਆ। ਸੋ ਇਸ ਕਰਕੇ ਸਿੱਖ ਜਵਾਨੀ ਦੇ ਕਾਤਲ ਪ੍ਰਕਾਸ਼ ਸਿੰਘ ਬਾਦਲ ਤੋਂ ਪੰਥ ਰਤਨ ਅਤੇ ਫਖਰੀ ਕੌਮ ਅਵਾਰਡ ਤਾਂ ਵਾਪਸ ਲੈਣਾ ਹੀ ਲੈਣਾ, ਉਹਨੂੰ ਪੰਥ 'ਚੋਂ ਛੇਕਿਆ ਜਾਣਾ ਚਾਹੀਦਾ ਕਿ ਇਹੋ ਜਿਹਾ ਪੰਥ ਦੁਸ਼ਮਣ ਵਿਅਕਤੀ ਆ ਜਿਹੜਾ ਉਹ ਪੰਥ ਦਾ ਹਿੱਸਾ ਨਹੀਂ ਰਹਿ ਸਕਦਾ। ਸੋ ਅੱਜ ਦੇ ਇਹ ਜਿਹੜੇ ਕੌਮ ਦੇ ਜਜ਼ਬਾਤ ਨੇ, ਅੱਜ ਦੇ ਦਿਨ ਭਾਈ ਜਸਵੰਤ ਸਿੰਘ ਖਾਲੜਾ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਕਿ ਉਹ ਵਿਅਕਤੀ ਜਿਹੜਾ ਭਾਈ ਖਾਲੜਾ ਸਮੇਤ 25,000 ਸਿੱਖ ਨੌਜਵਾਨਾਂ ਦੇ ਕਾਤਲਾਂ ਦਾ ਸਾਥੀ ਆ, ਕਾਤਲਾਂ ਦੀ ਕਤਾਰ 'ਚ ਖੜਾ ਵਾ, ਕਾਤਲਾਂ ਦੀ ਲਾਈਨ 'ਚ ਖੜਾ ਵਾ, ਉਹਨੂੰ ਪੰਥ 'ਚੋਂ ਛੇਕ ਦਿੱਤਾ ਜਾਵੇ। ਬਾਦਲਾਂ ਦੀ ਸਰਕਾਰ ਹੈ ਅਤੇ ਪੰਥ ਰਤਨ ਵੀ ਬਾਦਲਾਂ ਨੇ ਆਪਣੇ ਮੂੰਹ ਆਪੇ ਹੀ ਮੰਗ ਕੇ ਲਿਆ ਸੀ। ਜਦੋਂ ਹੁਣ ਜਥੇਦਾਰ ਸਾਹਿਬ ਬਾਦਲਾਂ ਦੇ ਕਹਿਣ 'ਤੇ ਪੰਥ ਰਤਨ ਉਹਨਾਂ ਨੂੰ ਦੇ ਸਕਦੇ ਹਨ ਅਤੇ ਉਹਨਾਂ ਦੇ ਕਹਿਣ 'ਤੇ ਹੀ ਵਾਪਸ ਲੈਣਗੇ, ਹੁਣ ਇਸ ਗੱਲ ਦੀ ਪੂਰੀ ਸੰਭਾਵਨਾ ਹੈ ਕਿ ਉਹ ਪੰਥ ਰਤਨ ਅਵਾਰਡ ਜਿਹੜਾ ਹੈ ਉਹ ਬਾਦਲਾਂ ਤੋਂ ਵਾਪਸ ਕਦੇ ਨਹੀਂ ਲੈਣਗੇ। ਫਿਰ ਕੌਮ ਪੰਥ ਤੋਂ ਪੰਥ ਰਤਨ ਜਾਂ ਫਖਰੇ ਕੌਮ ਜਾਂ ਫਿਰ ਬਾਦਲ ਨੂੰ ਪੰਚੋਂ ਕਿਵੇਂ ਸੇਕ ਸਕਦੀ ਹੈ? ਇਹ ਜਿਹੜੀ ਗੱਲ ਤੁਸੀਂ ਕੀਤੀ ਹੈ ਬਿਲਕੁਲ ਦਰੁਸਤ ਹੈ ਕਿ ਬਾਦਲਾਂ ਨੂੰ ਇਹ ਜਿਹੜਾ ਪੰਥ ਰਤਨ ਜਾਂ ਫਖਰੇ ਕੌਮ ਅਵਾਰਡ ਆ ਉਹ ਦਿੱਤਾ ਨਹੀਂ ਗਿਆ, ਉਹ ਉਹਨਾਂ ਨੇ ਲਿਆ ਆਪਣੀ ਸੱਤਾ ਦੇ ਜ਼ੋਰ ਨਾਲ, ਆਪਣੀ ਹੈਂਕੜ ਦੇ ਨਾਲ, ਆਪਣੇ ਹੰਕਾਰ ਦੇ ਨਾਲ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਮੇਤ ਜਿੰਨੇ ਜਥੇਦਾਰ ਨੇ ਉਹਨਾਂ ਨੂੰ ਆਪਣੀ ਮੁੱਠੀ 'ਚ ਬੰਦ ਕੀਤਾ ਹੋਇਆ, ਇੱਕ ਤਰ੍ਹਾਂ ਅਸੀਂ ਕਹਿ ਦਈਏ ਕਿ ਆਪਣੇ ਗੁਲਾਮ ਬਣਾਇਆ ਹੋਇਆ। ਸੋ ਉਹਨਾਂ ਨੇ ਆਪਣੇ ਧੌਂਸ ਦੇ ਨਾਲ ਇਹ ਫਖਰੇ ਕੌਮ ਅਤੇ ਪੰਥ ਰਤਨ ਅਵਾਰਡ ਲਿਆ, ਉਹਨਾਂ ਨੂੰ ਦਿੱਤਾ ਨਹੀਂ ਗਿਆ, ਬਿਲਕੁਲ ਠੀਕ ਆ। ਸੋ ਜਦੋਂ ਉਹਨਾਂ ਨੇ ਆਪਣੀ ਧੌਂਸ ਦੇ ਨਾਲ ਲਿਆ ਤਾਂ ਫਿਰ ਉਹਨਾਂ ਤੋਂ ਵਾਪਸ ਕੌਣ ਲਊਗਾ? ਸੋ ਜੇ ਉਹਨਾਂ ਤੋਂ ਅਵਾਰਡ ਵਾਪਸ ਲੈਣ ਦੀ ਤਾਕਤ ਹੈ ਤਾਂ ਉਹ ਖਾਲਸਾ ਪੰਥ ਕੋਲ ਆ,
सरबत खालसे को कि सरबत खालसा जिहड़ा वो कोई भी फैसला लैण दे लई आजाद है। सरबत खालसा तो उपर इस दुनिया दे विच होर कोई ताकत नहीं है खालसा पंथ लई। सो ये जिहड़ा बादल दी इस वेले साडे सामने गल आई आ कि अज जिहड़ा मंग कीती गई आ कि इस बादल नूं जिहड़ा सिख जवानी का कातल आ, जिन्हें सिख जवानी का कांड कराया, जिन्हें सिखी सिधांतां का कांड किया, जिन्हें सिख परंपरावां मर्यादा जिहड़ा मतलब सब कचरे का मलिया मेट करता, श्री अकाल तख्त साहब, श्रोमणी अकाली दल, श्रोमणी गुरुद्वारा प्रबंधक कमेटी, तो सिखा का हरिया बलदस्ता, सिख स्टूडेंट फैडरेशन, मतलब जिन्हिया सिखा दियाँ उच्च संस्थावं सी वह सारिया का मलिया मेट करने वाला बादल आ, उन्होंने सारिया संस्थावं का कातल बादल आ। सो अज जदों भाई जसवंत सिंह खालड़ा की शहीदी मौके ये गल सामने आई है कि जिहड़ा व्यक्ति शहीद भाई जसवंत सिंह खालड़ा 25,000 सिख नौजवानों के कातल आ, उन्होंने कातलों के नाल खड़ा वा, उसनू पंथ चों छेकिया जाना चाहिए। ठीक है कि अज की तरीक दे विच कोई जथेदार आ जिहड़ा वो कौम की इस मंग नू पंथ की इस मंग नू प्रवान करने लई तैयार नहीं, उन्हां दा बयान है जिहड़ा बादलों के हक च आ सकदा कि बादल ने कौम की बहुत वड्डी सेवा की है जी, बादल ने 350 साल स्थापना दिवस मनाया जी, बादल ने वो जिहड़े शस्त्र दर्शन करवाए ने जी, बादल ने उत्थे दरबार साहब दे विच जिहड़ी वो मतलब नकाशी हो रही है सोरे की वो करवाई, मतलब इस तरह दी बहुत सारिया गल्लां ने जिहड़ियां वो अकाल तख्त साहब के जथेदार बादल के हक च कह सकते हैं कि बादल वर्गा वड्डा पंथ दर्दी कोई नहीं। सो इस गल की तो असं उम्मीद कर सकते हैं, परंतु बादल नूं पंथ चों छेकण की गल है जिहड़ी वो इस वेले ना श्री अकाल तख्त साहब तो ना श्रोमणी कमेटी तो ना श्रोमणी अकाली दल तो ना सिख स्टूडेंट फैडरेशन तो असं किसी तो भी इस तरह की उम्मीद नहीं करते। बाकी जी मैं गल की आ कि जिहड़ी उम्मीद असं करते हैं असी उस कौम तो उम्मीद करते हैं जिस कौम के मन के अपने गुरु प्रति श्रद्धा, गुरु प्रति समर्पित भावना वा, उन्हां पंथ दर्दियों तो इस गल की उम्मीद करते हैं जिहड़े गुरु नूं समर्पित ने, ते सिक्खी सिधांतां परंपरावां ते मर्यादा नूं समर्पित ने। सो सरबत खालसा जिहड़ा वो बादल वर्गे जिहड़े किरत करने कौम के गदारां दी लाइन च खड़े दिखाई दे रहे ने, उन्हां नूं पंथ चों छेकण की शक्ति, ताकत, समर्था, जरूरत है जिहड़ी वो सरबत खालसे कोल आ। उस तो इलावा मैनूं होर किधरे कुछ दिखाई नहीं दे रहा। दूसरे पासे बादल साहब इस गल का दावा करते हैं कि उसनू कौम ने चुनिया है, वह जनता का चुनिया होया नुमाइंदा है, तो उसनू पांचों सेकन का अधिकार किसी कोल नहीं, फिर यह संभव किवें होवेगा? मैं जिहड़ी दलील तुसीं दित्ती है मैं समझदा कि यह बड़ी ठोस गल है, आने वाले दिनों दे विच इस दलील के आधार पर बादल ने जिहड़ा जिहड़ी अज मंग कीती गई है उहदा जवाब भी देना कि वह पंजवीं वार पंजाब का मुख्यमंत्री बनिया। तो पंजाब का मुख्यमंत्री वो क्यों बनिया? क्योंकि लोगों ने उसकी पार्टी नूं सत्ता सौंपी, लोगों ने उसकी पार्टी नूं चुनिया, उन्हूं चुनिया, इस करके वो पंजवीं वार पंजाब का मुख्यमंत्री बनिया। सो जिहड़ा व्यक्ति पंजवीं वार पंजाब का मुख्यमंत्री बन रहा, लोगों का चुनिया नुमाइंदा, उन्हूं पंथ चों किवें छेकिया जा सकता? बिल्कुल। सो इस वेले साडे सामने जिहड़ी इस ये जिहड़ी मतलब दलील आ ये उत्तर दे विच असीं ये कह सकते हैं कि ये जिहड़ा वोट तंत्र है, इस वोट तंत्र का जिहड़ा सिक्खी परंपरावां ने, सिख सिधांत ने, उहदा इस वोट तंत्र दे नाल कोई नेचा नहीं, कोई मेल नहीं, मतलब इन्हां दा आपस में कोई मुकाबला नहीं। सो एक पासे जिस तरह वोटां लईआं जांदियां ने, वोटां लईआं नहीं जांदियां, वोटां खरीदियां जांदियां। बिल्कुल। सो वोटां खरीदना, जमीर खरीदनी, इहदा सिक्खी सिधांतां दे नाल कोई गल इहदी मेल नहीं खाधी। सो बादल ने जिहड़ियां चोणां जित्तियां ने वो चोणा साडे सामने ने कि उहने किवें जित्तियां ने, चाहे उहने नोट की शक्ति नाल जित्तियां, चाहे उहने नशे दा दरिया बगा के जित्तियां, चाहे उहने लोकां नूं डंडा दिखा के जित्तियां। सो ये जिहड़ियां चोणां ने जिन्हां जे असीं लोक नुमाइंदे की गल करिए कि वह असल दे विच लोक नुमाइंदा नहीं, पंजाब दे लोक ने जिहड़े वह पिछलियां 2014 दीआं जिहड़ियां लोक सभा चोणां होईआं उहनूं पूरी तरह रद्द कर चुके ने। तो ये गल भी साढ़े सामने आ कि प्रकाश सिंह बादल नूं ये वोट तंत्र भी है जिहड़ा वह एक तरह रद्द कर चुका। सो ये जिहड़ी गल जिहड़ी दलील है कि लोगों के चुने हुए नुमाइंदे वाली वो गल साढ़े सामने आ कि जिहड़ा लोगों के चुने हुए नुमाइंदे वाली गल है वो पिछे जिहड़ी ताकत है, जिहड़े भ्रिष्ट ढंग तरीके ने, वह जिहड़े पंथ की मर्यादा नाल, पंथ के सिधांतां नाल, पंथ की मान सत्कार नाल मेल नहीं खाते। सिक्खी दे विच सिक्खी का दाखला जिहड़ा वह गुरु साहिबान ने
ਸੀਸ ਦੀ ਭੇਟ ਲੈ ਕੇ ਸੀਸ ਸਿਰ ਦੇ ਕੇ ਸਿੱਖੀ ਦੇ ਸਕੂਲ ਦੇ ਵਿੱਚ ਦਾਖਲਾ ਮਿਲਦਾ ਵਾ। ਉੱਥੇ ਇਸ ਤਰ੍ਹਾਂ ਦੀ ਗੱਲ ਆ ਜਿਹੜੀ ਮਾਇਆ ਦਾ ਜਾਂ ਸਤਾ ਦਾ ਜਾਂ ਕਿਸੇ ਹੋਰ ਲੋਭ ਲਾਲਸਾ ਦਾ ਸਿੱਖੀ ਦੇ ਵਿੱਚ ਕੋਈ ਸਥਾਨ ਨਹੀਂ। ਸੋ ਅੱਜ ਜਿਹੜੀ ਗੱਲ ਸਾਡੇ ਸਾਹਮਣੇ ਪੈਦਾ ਹੋ ਚੁੱਕੀ ਆ, ਜਿਸ ਕਾਰਨ ਅੱਜ ਇਹ ਮੰਗ ਕੀਤੀ ਜਾ ਰਹੀ ਆ ਕਿ ਬਾਦਲ ਨੂੰ ਪੰਥ 'ਚੋਂ ਛੇਕਿਆ ਜਾਵੇ। ਸੋ ਜੋ ਕੁਝ ਬਾਦਲ ਨੇ ਜਿੰਨਾ ਕਾਂਡ ਸਿੱਖੀ ਦਾ ਕੀਤਾ, ਸਿੱਖ ਸਿਧਾਂਤਾਂ ਦਾ ਕੀਤਾ, ਸਿੱਖ ਇਤਿਹਾਸ ਦਾ ਕੀਤਾ, ਸਿੱਖ ਵਿਰਸੇ ਦਾ ਕੀਤਾ, ਸਿੱਖ ਸੱਭਿਆਚਾਰ ਦਾ ਕੀਤਾ, ਸਿੱਖ ਮਰਿਆਦਾ ਦਾ ਅਤੇ ਪਰੰਪਰਾਵਾਂ ਦਾ ਕੀਤਾ, ਉਹ ਅੱਜ ਤੱਕ ਦੁਨੀਆ ਦੀ ਕਿਸੇ ਹੋਰ ਜ਼ਾਲਮ ਤਾਕਤ ਨੇ, ਸਿੱਖ ਦੁਸ਼ਮਣ ਤਾਕਤ ਨੇ ਨਹੀਂ ਸੀ ਕੀਤਾ। ਸੋ ਅੱਜ ਜੇ ਬਾਦਲ ਤੋਂ ਬਾਦਲ ਨੂੰ ਪੰਥ 'ਚੋਂ ਛੇਕਣ ਦੀ ਮੰਗ ਉੱਠੀ ਆ ਤਾਂ ਉਹਦੇ ਪਿੱਛੇ ਕਾਰਨ ਇਹ ਆ ਕਿ ਇਹਨੇ ਕੌਮ ਦਾ ਬਹੁਤ ਵੱਡਾ ਨੁਕਸਾਨ ਕੀਤਾ। ਸੋ ਇਸ ਵਿਅਕਤੀ ਨੂੰ ਜਿਹੜਾ ਕੌਮ ਦਾ ਦੁਸ਼ਮਣਾਂ ਦੀ ਕਤਾਰ 'ਚ ਖੜ੍ਹਾ, ਕੌਮ ਦੇ ਕਾਤਲਾਂ ਦੀ ਕਤਾਰ 'ਚ ਖੜ੍ਹਾ, ਉਹਨੂੰ ਕੌਮ ਦਾ ਪ੍ਰਤੀਨਿਧ, ਕੌਮ ਦਾ ਆਗੂ ਆ ਜਿਹੜਾ, ਉਹ ਕਦੇ ਵੀ ਪ੍ਰਵਾਨ ਨਹੀਂ ਕੀਤਾ ਜਾ ਸਕਦਾ। ਸੋ ਜਿਹੜੀ ਮੈਂ ਗੱਲ ਕੀਤੀ ਆ ਕਿ ਜਿੰਨੀ ਦੇਰ ਤੱਕ ਬਾਦਲਾਂ ਦਾ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਨੇ ਉਹਨਾਂ 'ਤੇ ਕਬਜ਼ਾ, ਸ਼੍ਰੀ ਅਕਾਲ ਤਖ਼ਤ ਸਾਹਿਬ ਆ, ਸ਼੍ਰੋਮਣੀ ਕਮੇਟੀ ਆ, ਸ਼੍ਰੋਮਣੀ ਅਕਾਲੀ ਦਲ ਆ, ਸੋ ਜਿੰਨੀ ਦੇਰ ਤੱਕ ਇਹਨਾਂ ਸਿੱਖ ਸੰਸਥਾਵਾਂ 'ਤੇ ਬਾਦਲ ਦਾ ਕਬਜ਼ਾ ਹੈ, ਉਹਦੇ ਤੋਂ ਮਤਲਬ ਉਹਨੂੰ ਪੰਥ 'ਚੋਂ ਛੇਕਣ ਵਾਲੀ ਗੱਲ ਹੈ ਜਿਹੜੀ ਉਹ ਰਸਮੀ ਰੂਪ 'ਚ ਹੋਣੀ ਸੰਭਵ ਨਹੀਂ। ਉਹਦੇ ਲਈ ਜਿਹੜੀ ਮੈਂ ਗੱਲ ਕੀਤੀ ਆ ਕਿ ਉਹ ਖਾਲਸਾ ਪੰਥ ਦੀ ਸ਼ਕਤੀ ਆ ਜਿਹੜੀ, ਉਹ ਬਾਦਲ ਨੂੰ ਪੰਥ 'ਚੋਂ ਵੀ ਛੇਕ ਸਕਦੀ ਆ, ਉਹਨੂੰ ਦਿੱਤੇ ਗਏ ਜਿਹੜੇ ਪੰਥਕ ਅਵਾਰਡ ਨੇ ਉਹ ਵੀ ਵਾਪਸ ਲੈ ਸਕਦੀ ਆ। ਬਾਦਲ ਦੇ ਨਾਲ KPS ਗਿੱਲ ਦੀ ਗੂੜੀ ਜਾਰੀ ਦੀ ਗੱਲ ਭਾਵੇਂ ਕਿ ਸਬੂਤਾਂ ਸਮੇਤ ਜਨਤਾ ਦੇ ਸਾਹਮਣੇ ਆ ਗਈ ਹੈ, ਪਰੰਤੂ ਕੌਮ ਵੱਲੋਂ ਹਾਲੇ ਤੱਕ ਵੀ ਇਸ ਦਾ ਤਿੱਖਾ ਪ੍ਰਤੀਕਰਮ ਨਹੀਂ ਕੀਤਾ ਗਿਆ। ਕੀ ਇਸ ਦੇ ਤਿੱਖੇ ਪ੍ਰਤੀਕਰਮ ਦੀ ਕੋਈ ਉਮੀਦ ਕੀਤੀ ਜਾ ਸਕਦੀ ਹੈ? ਜਿਹੜੀ ਗੱਲ ਬਾਦਲ ਦੀ KPS ਗਿੱਲ ਦੇ ਨਾਲ ਸਾਂਝ ਦੀ ਸਾਹਮਣੇ ਆਈ ਆ, ਉਹ ਕਿਉਂਕਿ ਇੱਕ ਅੰਗਰੇਜ਼ੀ ਦੀ ਕਿਤਾਬ ਦੇ ਵਿੱਚ ਉਸ ਗੱਲ ਦਾ ਜ਼ਿਕਰ ਹੋਇਆ, ਜਿਹੜਾ ਉਸ ਮੌਕੇ ਦਾ ਚਸ਼ਮਦੀਦ ਗਵਾਹ ਸੀ ਉਹ ਉਸ ਕਿਤਾਬ ਦਾ ਲੇਖਕ ਆ। ਪਰੰਤੂ ਕਿਉਂਕਿ ਹਾਲੇ ਸਿਰਫ ਟੂਕ ਮਾਤਰ ਇਹ ਗੱਲ ਆ ਜਿਹੜੀ ਉਹ ਖਾਲੜਾ ਮਿਸ਼ਨ ਨੇ ਜਿਹੜੀ ਟੂਕ ਮਾਤਰ ਉਹ ਗੱਲ ਬਾਹਰ ਲਿਆਉਂਦੀ ਸੀ ਕਿ ਬਾਦਲ ਦੀ ਅਸਲੀਅਤ ਆ ਜਿਹੜੀ ਉਹ ਇੰਨੀ ਕਾਲੀ ਆ, ਇੰਨੀ ਮਤਲਬ ਕਾਤਲ ਹੈ, ਉਹ ਉਹਨਾਂ ਨੇ ਟੂਕ ਮਾਤਰ ਉਸ ਗੱਲ ਨੂੰ ਹਲੇ ਬਾਹਰ ਲਿਆਉਂਦਾ ਸੀ। ਹੁਣ ਜਦੋਂ ਅੱਜ ਦੇ ਦਿਨ ਮਤਲਬ ਉਹ ਗੱਲ ਪੂਰੀ ਤਰ੍ਹਾਂ ਉੱਭਰ ਕੇ ਸਾਹਮਣੇ ਆ ਗਈ ਆ ਕਿ ਬਾਦਲ ਆ ਜਿਹੜਾ ਉਹ KPS ਗਿੱਲ ਵਰਗੇ ਜਿਹੜੇ ਸਿੱਖ ਨੌਜਵਾਨ ਦੇ ਕਾਤਲ ਆ, ਉਹਨਾਂ ਦਾ ਸਾਥੀ ਆ, ਉਹਨਾਂ ਦੇ ਨਾਲ ਖੜ੍ਹਾ ਸਿੱਖ ਨੌਜਵਾਨਾਂ ਦੇ ਕਤਲ 'ਚ। ਸੋ ਅੱਜ ਜਦੋਂ ਉਹ ਗੱਲ ਪੂਰੀ ਤਰ੍ਹਾਂ ਬਾਹਰ ਆ ਗਈ ਆ ਅਤੇ ਉਹ ਤੋਂ ਬਾਅਦ ਬਾਦਲ ਨੂੰ ਪੰਥ 'ਚੋਂ ਛੇਕਣ ਦੀ ਮੰਗ ਆ ਜਿਹੜੀ ਉਹ ਵੀ ਕਰ ਦਿੱਤੀ ਗਈ ਆ, ਸੋ ਇਹ ਤੋਂ ਬਾਅਦ ਜਿਹੜੀ ਇਹ ਗੱਲ ਆ ਇਹ ਸਮੁੱਚੀ ਕੌਮ ਦੇ ਵਿੱਚ ਇਸ ਗੱਲ ਦਾ ਜਿਹੜਾ ਮਤਲਬ ਪ੍ਰਤੀਕਰਮ ਆ ਉਹ ਸਾਡੇ ਸਾਹਮਣੇ ਆਉਣ ਵਾਲੇ ਇੱਕ ਦੋ ਦਿਨਾਂ ਵਿੱਚ ਆਊਗਾ ਕਿ ਸਮੁੱਚੀ ਕੌਮ ਨੂੰ ਜਦੋਂ ਇਸ ਗੱਲ ਦਾ ਪਤਾ ਲੱਗੂਗਾ ਅਤੇ ਅਹਿਸਾਸ ਹੋਊਗਾ ਕਿ ਉਹ ਪ੍ਰਕਾਸ਼ ਸਿੰਘ ਬਾਦਲ ਜਿਹੜਾ ਅੱਜ ਪੰਜਵੀਂ ਵਾਰ ਪੰਜਾਬ ਦਾ ਮੁੱਖ ਮੰਤਰੀ ਬਣਿਆ ਬੈਠਾ, ਜਿਹੜਾ ਅਕਾਲੀ ਦਲ ਦਾ ਸਰਪ੍ਰਸਤ ਬਣਿਆ ਬੈਠਾ, ਜਿਹਦਾ ਮੁੰਡਾ ਉਪ ਮੁੱਖ ਮੰਤਰੀ ਹੈ, ਜਿਹਦਾ ਮੁੰਡਾ ਅਕਾਲੀ ਦਲ ਦਾ ਪ੍ਰਧਾਨ ਬਣਿਆ ਬੈਠਾ, ਮਤਲਬ ਜਿਹੜਾ ਆਪਣੇ ਆਪ ਨੂੰ ਕੌਮ ਦੀ ਹਰ ਤਾਕਤ ਆ ਜਿਹੜੀ ਉਹਨੇ ਆਪਣੀ ਮੁੱਠੀ 'ਚ ਕੀਤੀ ਹੋਈ ਆ, ਉਹ ਅਸਲ ਵਿੱਚ ਸਿੱਖ ਨੌਜਵਾਨਾਂ ਦਾ ਕਾਤਲ ਆ, ਜਿਹੜੇ 25,000 ਅਣਪਛਾਤੀਆਂ ਲਾਸ਼ਾਂ ਨੇ ਉਹਨਾਂ ਦੀ ਜ਼ਿੰਮੇਵਾਰੀ ਆ ਜਿਹੜੀ ਉਹ ਬਾਦਲ ਸਿਰ ਵੀ ਉਨੀ ਆ ਜਿੰਨੀ KPS ਗਿੱਲ ਅਤੇ ਬੇਅੰਤ ਸਿੰਘ ਸਿਰ ਆ। ਸੋ ਇਹ ਗੱਲ ਹੁਣ ਜਦੋਂ ਉੱਭਰ ਕੇ ਸਾਹਮਣੇ ਆ ਜਾਣੀ ਆ ਪੂਰੇ ਸਬੂਤਾਂ ਦੇ ਨਾਲ, ਉਹ ਕਿਤਾਬ ਆ ਜਿਹੜੀ ਉਹ ਲੋਕਾਂ ਦੇ ਸਾਹਮਣੇ ਆ ਗਈ ਆ, ਅਤੇ ਬਾਕੀ ਜਿਹੜੀਆਂ ਇਹਦੇ ਬਾਰੇ ਹੋਰ ਬਹੁਤ ਸਾਰੀਆਂ ਗੱਲਾਂ ਨੇ, ਚਾਹੇ ਉਹ ਲੌਂਗੋਵਾਲ ਅਤੇ ਇਹਨਾਂ ਦੇ ਸਾਥੀਆਂ ਵੱਲੋਂ ਫੌਜ ਨੂੰ ਸੱਦਾ ਦੇਣਾ, ਚਾਹੇ ਅਸੀਂ ਗੱਲ ਕਰ ਲਈਏ ਕਿ ਉਸ ਤੋਂ ਪਹਿਲਾਂ ਜੇ ਅਸੀਂ ਬਾਦਲ ਦਾ ਪਿਛੋਕੜ ਵੱਲ ਚਲੇ ਜਾਈਏ ਨਕਸਲਵਾਦੀ ਲਹਿਰ ਵੇੜੇ, ਜੇ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਸ਼ੁਰੂ ਹੋਏ ਸੀ ਤਾਂ ਉਹ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤੇ ਸੀ ਨਕਸਲਵਾਦੀ ਲਹਿਰ ਤੋਂ। ਸੋ ਇਹ ਗੱਲ ਜਿਹੜੀ ਇਹਦੀ ਮਤਲਬ ਇਹਦਾ ਇਤਿਹਾਸ ਆ ਜਿਹੜਾ ਕਾਲਾ ਇਤਿਹਾਸ ਆ ਜਿਹੜਾ ਬਾਦਲ ਦਾ ਲਿਖਿਆ ਜਾਣਾ ਕਿ ਇਹਨੇ ਕਦੋਂ ਕਦੋਂ ਕੌਮ ਦੇ ਨਾਲ ਕਿਵੇਂ ਕਿਵੇਂ ਗਦਾਰੀ ਕੀਤੀ ਅਤੇ ਇਹਦੀ ਅਸਲੀਅਤ ਕੀ ਆ, ਇਹਦੇ ਹੱਥ ਆ ਜਿਹੜੇ ਇੱਕ ਨੌਜਵਾਨਾਂ ਦੇ ਖੂਨ ਨਾਲ ਕਿਵੇਂ ਰੰਗੇ ਹੋਏ ਆ, ਇਹ ਜਿਵੇਂ ਜਿਵੇਂ ਇਹ ਗੱਲ ਸਾਡੇ ਸਾਹਮਣੇ ਉੱਗੜ ਕੇ ਆਉਣੀ ਆ ਕਿ ਅੱਜ ਪੰਜਾਬ ਦੇ ਵਿੱਚ ਜੇ ਡੇਰਾਬਾਦ ਹੈ, ਜੇ ਸੌਦਾ ਸਾਧ ਆ ਉਹਨੂੰ ਥਾਪੜਾ ਦਿੱਤਾ ਤਾਂ ਬਾਦਲ ਨੇ ਦਿੱਤਾ, ਜੇ ਰਾਧਾ ਸਵਾਮੀਆਂ ਨੂੰ ਅੱਗੇ ਵਧਾਇਆ ਤਾਂ ਬਾਦਲ ਨੇ, ਜੇ ਭੰਡਿਆਰੇ ਵਾਲੇ ਨੂੰ ਅੱਜ ਤੱਕ ਵੀ ਮਤਲਬ ਜਿਹੜਾ ਨੂਰ ਮਹਿਲਿਆ ਸਾਧ ਆ ਜਿਹੜਾ ਮਰਿਆ ਹੋਇਆ ਉਸ ਦੇ ਬਾਵਜੂਦ ਉਹਨੂੰ ਜੱਡ ਸਿਕਿਉਰਟੀ ਦਿੱਤੀ ਹੋਈ ਆ। ਸੋ ਪੰਜਾਬ ਦੇ ਵਿੱਚ ਜਿਹੜੀ ਇਹ ਡੇਰਾਵਾਦ ਦੀ ਸਿਉਂਕ ਆ ਉਹਨੂੰ ਲੈ ਕੇ ਆਉਣ ਵਾਲਾ ਵੀ ਪ੍ਰਕਾਸ਼ ਸਿੰਘ ਬਾਦਲ ਆ, ਤਾਂ ਕਿ ਸਿੱਖੀ ਦਾ ਖਾਤਮਾ ਕੀਤਾ ਜਾਵੇ, ਸਿੱਖੀ ਦੀਆਂ ਜੜ੍ਹਾਂ ਨੇ ਜਿਹੜੀਆਂ ਉਹਨਾਂ ਨੂੰ ਖੋਖਲਾ ਕੀਤਾ ਜਾਵੇ। ਮਤਲਬ ਪ੍ਰਕਾਸ਼ ਸਿੰਘ ਬਾਦਲ ਨੇ ਕਿਸੇ ਪਾਸੇ ਵੀ ਮਤਲਬ ਇਹ ਗੱਲ ਦੀ ਸੰਭਾਵਨਾ ਨਹੀਂ ਰਹਿਣ ਦਿੱਤੀ ਕਿ ਸਿੱਖੀ ਆ ਜਿਹੜੀ ਉਹ ਪੰਜਾਬ 'ਚ ਪ੍ਰਫੁੱਲਤ ਹੋ ਸਕੇ, ਸਿੱਖੀ ਦਾ ਬੂਟਾ ਜਿਹੜਾ ਉਹ ਆਪਣੀਆਂ ਸੁਗੰਧੀਆਂ ਵਖੇਰ ਸਕੇ। ਸੋ ਇਹਨੇ ਹਮੇਸ਼ਾ ਕੋਸ਼ਿਸ਼ ਕੀਤੀ ਆ ਕਿ ਸਿੱਖੀ ਦੇ ਬੂਟੇ ਦੀਆਂ ਜੜ੍ਹਾਂ ਨੇ ਜਿਹੜੀਆਂ ਉਹਨਾਂ ਨੂੰ ਵੱਢ ਦਿੱਤਾ ਜਾਵੇ, ਉਹਨਾਂ ਨੂੰ ਖੋਖਲਾ ਕਰ ਦਿੱਤਾ ਜਾਵੇ। ਸੋ ਇਸ ਵਿਅਕਤੀ ਦਾ ਜਿਹੜਾ ਕਾਲਾ ਸੱਚ ਹੈ
ਉਹ ਉੱਗੜ ਕੇ ਸਾਹਮਣੇ ਆ ਰਿਹਾ, ਵਿਸ਼ੇਸ਼ ਕਰਕੇ ਜਿਹੜੀ ਇਸ ਕਿਤਾਬ ਦੇ ਨਾਲ ਜਿਹੜੀ ਉਹਦੀ ਕੇ ਪੀ ਐੱਸ ਗਿੱਲ ਦੀ ਸਾਂਝ ਆ ਜਿਹੜੀ ਉੱਗੜ ਕੇ ਸਾਹਮਣੇ ਆਈ ਆ, ਉਹਦੇ ਬਾਅਦ ਹੀ ਪ੍ਰਤੀਕਰਮ ਆਇਆ ਕਿ ਇਹੋ ਜਿਹਾ ਵਿਅਕਤੀ ਆ ਜਿਹੜਾ ਇਹਨੂੰ ਪੰਥ 'ਚੋਂ ਛੇਕ ਦਿੱਤਾ ਜਾਣਾ ਚਾਹੀਦਾ, ਤਾਂ ਕਿ ਆਉਣ ਵਾਲਾ ਇਤਿਹਾਸ ਇਹ ਨਾ ਕਹੇ ਕਿ ਬਾਦਲ ਆ ਜਿਹੜਾ ਉਹ ਸਿੱਖ ਸੀ। ਬਿਲਕੁਲ। ਸੋ ਅੱਜ ਕੌਮ ਇਸ ਮੋੜ 'ਤੇ ਆ ਕੇ ਖੜੀ ਹੋ ਗਈ ਆ ਕਿ ਉਹ ਇਹ ਸੋਚਣ ਲੱਗ ਪਈ ਆ ਕਿ ਕੱਲ੍ਹ ਵਾਲੇ ਇਤਿਹਾਸ ਵਿੱਚ ਇਹ ਚਿਗਰ ਨਾ ਆਵੇ ਕਿ ਪ੍ਰਕਾਸ਼ ਸਿੰਘ ਬਾਦਲ ਸਿੱਖ ਸੀ। ਬਿਲਕੁਲ। ਸੋ ਇਹ ਜਦੋਂ ਅੱਜ ਇਹ ਸਥਿਤੀ ਪੈਦਾ ਹੋ ਗਈ ਆ, ਤਾਂ ਮੈਂ ਸਮਝਦਾ ਕਿ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਕੌਮ ਦੇ ਵਿੱਚ ਇਸ ਗੱਲ ਦਾ ਪ੍ਰਤੀਕਰਮ ਆ ਜਿਹੜਾ ਉਹ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਬੜਾ ਤਿੱਖਾ, ਆਉਣ ਵਾਲੇ ਦਿਨਾਂ 'ਚ ਬੜਾ ਤਿੱਖਾ ਉਹ ਪ੍ਰਤੀਕਰਮ ਆ ਜਿਹੜਾ ਉਹ ਸਾਡੇ ਸਾਹਮਣੇ ਆਊਗਾ। ਅਸੀਂ ਦੇਖਾਂਗੇ ਕਿ ਕੌਮ ਜਦੋਂ ਇਸ ਮੋੜ 'ਤੇ ਆ ਕੇ ਖੜੀ ਹੋ ਗਈ ਆ ਕਿ ਉਹ ਇਹ ਸੋਚਣ ਲੱਗ ਪਈ ਆ ਕਿ ਬਾਦਲ ਨੂੰ ਭਵਿੱਖ ਦੇ ਵਿੱਚ ਕੋਈ ਸਿੱਖ ਨਾ ਸਮਝੇ, ਤਾਂ ਇਸ ਤੋਂ ਮੈਂ ਸਮਝਦਾ ਕਿ ਵੱਡਾ ਪ੍ਰਤੀਕਰਮ ਆ ਹੋਰ ਕੋਈ ਹੋ ਹੀ ਨਹੀਂ ਸਕਦਾ। ਸਿੱਖੀ ਦੀਆਂ ਜੜ੍ਹਾਂ ਵੱਢਣ ਵਾਲੇ ਬਾਦਲ, ਉਸਦੀ ਉਮਰ ਸਿੱਖ ਸਿਆਸਤ ਦੇ ਵਿੱਚ ਹੁਣ ਕਿੰਨੀ ਕੁ ਬਾਕੀ ਹੈ, ਇਸ ਦੇ ਬਾਰੇ ਤੁਹਾਡਾ ਕੀ ਅੰਦਾਜ਼ਾ ਹੈ? ਵੀ ਮੈਂ ਜਿਹੜੀ ਗੱਲ ਮੈਂ ਸੋਚਦਾ ਵਿਚਾਰਦਾ ਕਿ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਜਾਨ ਆ ਉਹ ਸਿਆਸਤ ਰੂਪੀ ਤੋਤੇ 'ਚ ਆ ਜੀ, ਸੱਤਾ ਰੂਪੀ ਤੋਤੇ 'ਚ ਆ। ਜਿਸ ਦਿਨ ਬਾਦਲਾਂ ਤੋਂ ਸੱਤਾ ਖੁੱਸ ਗਈ ਅਤੇ ਉਸ ਤੋਂ ਬਾਅਦ ਇਹਨਾਂ ਦਾ ਸਿਆਸੀ ਜੀਵਨ ਆ ਜਿਹੜਾ ਉਹ ਮਤਲਬ ਬਿਲਕੁਲ ਸਾਫ਼ ਆ, ਖਤਮ ਹੈ। ਸੋ ਜਦੋਂ ਤੱਕ ਇਹਨਾਂ ਦੀ ਜਾਨ ਸਤਾ ਵਾਲੇ ਤੋਤੇ 'ਚ ਮਹਿਫੂਜ਼ ਆ ਉਦੋਂ ਤੱਕ ਇਹਨਾਂ ਦੀ ਜਿਹੜੀ ਸਿਆਸੀ ਜੀਵਨ ਆ, ਜਿਹੜੇ ਇਹਨਾਂ ਦੇ ਸਿਆਸੀ ਸਾਹ ਨੇ ਉਹ ਚੱਲਦੇ ਨੇ ਅਤੇ ਚੱਲਦੇ ਰਹਿਣਗੇ। ਕਿਉਂਕਿ ਜਿਹੜੀ ਅਸੀਂ ਹੁਣ ਤੱਕ ਇਹ ਗੱਲ ਨੂੰ ਮਹਿਸੂਸ ਕੀਤਾ, ਬੜੀ ਮਤਲਬ ਡੂੰਘਾਈ ਦੇ ਨਾਲ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਬਾਦਲ ਸਤਾ ਪ੍ਰਾਪਤੀ ਲਈ ਕੁਛ ਵੀ ਕਰ ਸਕਦਾ ਜੀ, ਉਹ ਕੌਮ ਨੂੰ ਗਹਿਣੇ ਵੀ ਪਾ ਸਕਦਾ, ਉਹ ਕੌਮ ਨੂੰ ਵੇਚ ਵੀ ਸਕਦਾ, ਉਹ ਕੌਮ ਨੂੰ ਮਾਰ ਵੀ ਸਕਦਾ। ਸੋ ਅੱਜ ਸਾਡੇ ਸਾਹਮਣੇ ਇਹ ਸਾਰੀਆਂ ਗੱਲਾਂ ਸਾਡੇ ਸਾਹਮਣੇ ਆ ਗਈਆਂ ਕਿ ਉਹਨੇ ਕੌਮ ਨੂੰ ਮਾਰਿਆ ਵੀ ਆ, ਕੌਮ ਨੂੰ ਵੇਚਿਆ ਵੀ ਆ। ਸੋ ਇਹ ਸਾਰਾ ਕੁਝ ਸਾਡੇ ਸਾਹਮਣੇ ਆ ਕਿ ਸੱਤਾ ਪ੍ਰਾਪਤੀ ਲਈ ਉਹ ਕੁਝ ਵੀ ਕਰ ਸਕਦਾ, ਦੀਨ ਵੀ ਵੇਚ ਸਕਦਾ, ਮਾਨ ਵੀ ਵੇਚ ਸਕਦਾ, ਕੁਛ ਵੀ ਉਹ ਕਰ ਸਕਦਾ। ਸੋ ਜਦੋਂ ਤੱਕ ਇਹਨਾਂ ਵਿਅਕਤੀਆਂ ਦੇ ਕੋਲ ਰਾਜ ਸੱਤਾ, ਉਦੋਂ ਤੱਕ ਇਹਨਾਂ ਦਾ ਸਿਆਸੀ ਜੀਵਨ ਆ ਜਿਹੜੀ ਮੈਂ ਗੱਲ ਕੀਤੀ ਆ ਕਿ ਅੱਜ ਜਦੋਂ ਕੌਮ ਇਹ ਸੋਚਣ ਲੱਗ ਪਈ ਆ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਆਉਣ ਵਾਲਾ ਜਿਹੜਾ ਇਤਿਹਾਸ ਆ ਉਹ ਸਿੱਖ ਹੀ ਨਾ ਕਵੇ। ਬਿਲਕੁਲ। ਸੋ ਇਹ ਜਦੋਂ ਸਥਿਤੀ ਕੌਮ ਦੇ ਮਨਾਂ ਦੇ ਵਿੱਚ ਇੱਕ ਪਾਸੇ ਇਹ ਸਥਿਤੀ ਪੈਦਾ ਹੋ ਗਈ ਆ, ਅਤੇ ਫਿਰ ਅਸੀਂ ਸੋਚ ਸਕਦੇ ਹਾਂ ਕਿ ਬਾਦਲ ਦੀ ਸਿਆਸੀ ਉਮਰ ਆ ਜਿਹੜੀ ਉਹ ਕਿੰਨੀ ਹੋ ਸਕਦੀ ਆ। ਅਤੇ ਜਿੰਨੀ ਦੇਰ ਤੱਕ ਉਹਨਾਂ ਕੋਲ ਸੱਤਾ ਅਤੇ ਸੱਤਾ ਦੇ ਜਿਹੜੇ ਭੁੱਖੇ ਲੋਕ ਨੇ, ਚਾਪਲੂਸ ਲੋਕ ਨੇ, ਸਵਾਰਥੀ ਲੋਕ ਨੇ, ਉਨੀ ਦੇਰ ਉਹ ਉਹਦੇ ਇਰਦ ਗਿਰਦ ਨੇ। ਜਿਸ ਦਿਨ ਬਾਦਲਾਂ ਦੇ ਹੱਥੋਂ ਸੱਤਾ ਖੁੱਸ ਗਈ, ਕੌਮ ਨੇ ਸੱਤਾ ਪ੍ਰਾਪਤ ਕਰ ਲਈ, ਉਸ ਦਿਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਬਾਦਲਾਂ ਦੇ ਇਰਦ ਗਿਰਦ ਹੈ ਜਿਹੜਾ ਉਹ ਤੁਹਾਨੂੰ ਕੋਈ ਵੀ ਇਹਨਾਂ ਲੋਕਾਂ ਦੇ ਵਿੱਚੋਂ ਜਿਹੜੇ ਅੱਜ ਉਹਦੇ 24 ਘੰਟੇ ਉਹਦੇ ਇਰਦ ਗਿਰਦ ਨੇ, ਕੋਈ ਵੀ ਉਹਦੇ ਇਰਦ ਗਿਰਦ ਹੈ ਜਿਹੜਾ ਨਹੀਂ ਵਿਖਾਊਗਾ। ਇਸ ਤੋਂ ਪਹਿਲਾਂ ਵੀ ਇੱਕ ਵਾਰ ਬਾਦਲ ਆ ਜਿਹੜਾ ਉਹ ਸਿੱਖ ਸਿਆਸਤ ਤੋਂ ਪੂਰੀ ਤਰ੍ਹਾਂ ਬਾਹਰ ਹੋ ਗਿਆ ਸੀ, ਪੂਰੀ ਤਰ੍ਹਾਂ ਆਊਟ ਹੋ ਗਿਆ ਸੀ। ਕੌਮ ਦੀ ਬਦਕਿਸਮਤੀ ਆ ਕਿ ਉਸ ਵੇਲੇ ਦੇ ਜਿਹੜੇ ਸਿੱਖ ਆਗੂ ਸੀ ਉਹ ਸੰਭਾਲ ਨਹੀਂ ਸਕੇ ਜੀ, ਉਹ ਮੌਕੇ ਨੂੰ ਸੰਭਾਲ ਨਹੀਂ ਸਕੇ, ਉਹ ਕੌਮ ਦੀਆਂ ਭਾਵਨਾਵਾਂ ਦੇ ਅਨੁਸਾਰ ਕੌਮ ਦੀ ਤਰਜਮਾਨੀ ਨਹੀਂ ਕਰ ਸਕੇ, ਅਤੇ ਬਾਦਲ ਨੂੰ ਫਿਰ ਦੁਬਾਰਾ ਕੁਛ ਘੁਸਪੈਠ ਕਰਨ ਦਾ ਮੌਕਾ ਮਿਲ ਗਿਆ। ਸੋ ਹੁਣ ਫਿਰ ਦੁਬਾਰਾ ਉਹ ਸਥਿਤੀ ਪੈਦਾ ਹੋ ਗਈ ਆ ਕਿ ਕੌਮ ਤੁਹਾਨੂੰ ਮਨੋ ਤੁਹਾਨੂੰ ਇਹ ਚਾਹੁੰਦੀ ਆ ਕਿ ਉਹ ਵੇਲਾ ਕਿੰਨੀ ਜਲਦੀ ਆਵੇ ਕਿ ਬਾਦਲ ਆ ਜਿਹੜਾ ਉਹਨੂੰ ਸਿੱਖ ਸਿਆਸਤ 'ਚੋਂ ਅਤੇ ਪੰਜਾਬ ਦੀ ਰਾਜ ਸੱਤਾ ਤੋਂ ਬਾਹਰ ਕੀਤਾ ਜਾਵੇ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਸੱਤਾ ਜਾਣ ਤੋਂ ਬਾਅਦ ਬਾਦਲਾਂ ਦੀ ਸਾਰੀ ਤਾਕਤ ਵਾਪਸ ਚਲੇ ਜਾਵੇਗੀ, ਪਰੰਤੂ ਬਾਦਲਾਂ ਨੇ ਤਾਂ ਸੱਤਾ ਹੋਣ ਨਾ ਹੋਣ ਦੇ ਬਾਵਜੂਦ ਵੀ ਪੰਜਾਬ ਦੇ ਉੱਪਰ ਆਪਣੀ ਪਕੜ ਪੂਰੀ ਤਰ੍ਹਾਂ ਮਜ਼ਬੂਤ ਕੀਤੀ ਹੋਈ ਹੈ। ਟਰਾਂਸਪੋਰਟ ਹੋਵੇ, ਚਾਹੇ ਕੋਈ ਹੋਰ ਸਨਅਤ ਹੋਵੇ, ਚਾਹੇ ਕੋਈ ਮਾਫੀਆ ਹੋਵੇ, ਇਹ ਪੂਰੀ ਤਰ੍ਹਾਂ ਬਾਦਲਾਂ ਦੀ ਜਕੜ ਦੇ ਵਿੱਚ ਹਨ। ਫਿਰ ਜੇ ਸੱਤਾ ਚਲੀ ਵੀ ਜਾਂਦੀ ਹੈ ਉਸ ਤੋਂ ਬਾਅਦ ਵੀ ਬਾਦਲ ਕੇ ਪੰਜਾਬ 'ਤੇ ਰਾਜ ਕਰਦੇ ਰਹਿਣਗੇ। ਬੀਬਾ, ਜਿਸ ਤਰ੍ਹਾਂ ਮੈਂ ਗੱਲ ਕੀਤੀ ਆ ਕਿ ਬਾਦਲਾਂ ਦੀ ਜਿਹੜੀ ਜਾਨ ਹੈ ਨਾ ਉਹ ਸੱਤਾ ਰੂਪੀ ਤੋਤੇ 'ਚ ਆ, ਜਿਸ ਦਿਨ ਉਹ ਸੱਤਾ ਰੂਪੀ ਤੋਤਾ ਜਿਹੜਾ ਉਹ ਮਰ ਗਿਆ ਜੀ, ਅਤੇ ਬਾਕੀ ਸਾਰਾ ਕੁਛ ਆਪਣੇ ਆਪ ਆ ਜਿਹੜਾ ਉਹ ਖਤਮ ਹੋ ਜਾਂਦਾ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਅੱਜ ਉਹਨਾਂ ਦਾ ਟਰਾਂਸਪੋਰਟ 'ਤੇ ਕਬਜ਼ਾ, ਉਹਨਾਂ ਨੇ ਕਿਉਂ ਕਿਵੇਂ ਕੀਤਾ ਕਿ ਉਹਨਾਂ ਕੋਲ ਸੱਤਾ ਸੀ। ਜਦੋਂ ਉਹੀ ਸੱਤਾ ਕੱਲ੍ਹ ਨੂੰ ਕਿਸੇ ਦੂਸਰੀ ਧਿਰ ਕੋਲ ਚਲੀ ਜਾਣੀ ਆ, ਤਾਂ ਜਿਵੇਂ ਮਤਲਬ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਕਿ ਜਿਹੜੀਆਂ ਡੱਬ ਵਾਲੀ ਆ, ਜਿਹੜੀ ਔਰਬਿਟ ਆ, ਇਹਨਾਂ ਸਾਰੀਆਂ 'ਤੇ ਉਹ ਘੋੜਾ ਜਿਹੜਾ ਪੈਪਸੂ ਰੋਡ ਟਰਾਂਸਪੋਰਟ ਕਾਰਪੋਰੇਸ਼ਨ ਵਾਲਾ, ਉਹ ਮੈਂ ਸਾਰੀਆਂ 'ਤੇ ਉਹ ਘੋੜਾ ਜਿਹੜਾ ਅਗਲੇ ਦਿਨ ਹੀ ਛਪਿਆ ਹੋਊਗਾ। ਸੋ ਇਹ ਸਾਰਾ ਕੁਝ ਆ ਜਿਹੜਾ ਇਹ ਸਰਕਾਰਾਂ ਦੇ ਤਾਕਤ ਨਾਲ ਹੀ ਹੁੰਦਾ ਵਾ। ਜੇ ਅੱਜ ਕੇਵਲ ਮਾਫੀਆ 'ਤੇ ਕਬਜ਼ਾ, ਅਤੇ ਕੱਲ੍ਹ ਨੂੰ ਪੰਜਾਬ ਦੇ ਵਿੱਚ ਕਿਤੇ ਵੀ ਇਹ ਜਿਹੜਾ ਕੇਵਲ ਮਾਫੀਆ, ਜਦੋਂ ਸੱਤਾ ਤਬਦੀਲੀ ਆਊਗੀ ਸਾਨੂੰ ਇਹ ਕਿਤੇ ਦਿਖਾਈ ਨਹੀਂ ਦੇਣਾ। ਸੋ ਇਹ ਸਾਰਾ ਕੁਝ ਸਰਕਾਰ ਦੀ ਤਾਕਤ, ਸਰਕਾਰ ਦੇ ਸਹਾਰੇ ਹੁੰਦਾ। ਜਿਹੜਾ ਜਦੋਂ ਸਰਕਾਰ ਦੇ ਵਿੱਚ ਤਬਦੀਲੀ ਆਉਣੀ ਆ, ਉਦੋਂ ਤੁਸੀਂ ਦੇਖੋਗੇ ਕਿ ਰਾਤੋਂ ਰਾਤ ਕਿਸ ਤਰ੍ਹਾਂ ਸਾਰਾ ਦ੍ਰਿਸ਼ ਆ ਜਿਹੜਾ ਸਾਰਾ ਕੁਝ ਆ ਜਿਹੜਾ ਉਹਨੇ ਰਾਤੋਂ ਰਾਤ ਤਬਦੀਲ ਹੋ ਜਾਣਾ। ਕਿਉਂਕਿ ਜਿਹੜੀ ਸਤਾ ਉਹ ਸਭ ਤੋਂ ਮਹਾਨ ਅਤੇ ਸਭ ਤੋਂ ਸ਼ਕਤੀਸ਼ਾਲੀ ਹੁੰਦੀ ਆ, ਅਤੇ ਗੱਲ ਸਤਾ ਦੀ ਆ ਕਿ ਜਿਸ ਦਿਨ ਇਹ ਉਹ ਜਿਹੜੀ ਤੋਤੇ ਵਾਲੀ
गल मैं की है कि जोड़ा सत्ता रूपी तोता जिस दिन मर गया उस तो बाद ये सारा कुछ अपने आप ये जो तो सामराज दिखाई दे रहा बादल का एडा वा उसरिया होया चारे पास कब्जा दिखाई रहा वो तो अगले दिन ही वो दिखाई नहीं दूगा मतलब सत्ता खोन तो दूसरे दिन ही बाद बादल के आई गई गल हो जाएगी बिल्कुल बिल्कुल देखो जिथों तक गल जी असी की है कि आई गई वाली गल तो यह है कि जो कौम अज इस स्थिति पर आके खड़ी हो गई है कि वो ये भी नहीं चाहती कि कल का जोड़ा इतिहास आ वह बादल में सिख समझे ज सिख कहे सो जो स्थिति इस तरह की पैदा हो गई कि कौम के मना के बादलों प्रति इन्नी नफरत पैदा हो गई है तो कुदरती गल है कि जिस दिन सतह चली जानी है उस तो अगले दिन ही यह पूरा दृश्य है जोड़ा ये इन्हें सानू पुट्ठा गेड़ा जोड़ा दिता वो विखाई देगा बिल्कुल स्पष्ट रूप के जदों कौम अपनी आई ते आ जाती है तो फिर वह मुगलों का 800 साल पुराना राज भी जड़ों उखाड़ दिंदी है तो फिर बादल साहब लिए तो सिर्फ यही गल मशहूर है कि वह आपे बने प्रधान हैं क्योंकि वह जनता के नुमाइंदे नहीं हो सकते जनता नू खरीद के तो प्रधानगी हासिल कर सकते हैं। यह सी साडा अज दा मुद्दा प्रोग्राम, कल नवे मुद्दे दे नाल तुहाडे लई फिर हाजिर होवांगे। सानू दिओ इजाजत। वाहिगुरू जी का खालसा, वाहिगुरू जी की फतेह।